सरदार बलवंत सिंह राजोआणा ने जो इबादत करके अज एडा वड्डा उन्हां अंदर जज्बा है, दृढ़ता है। ते अज श्री अकाल तख्त साहिब ते मीटिंग होई है, बहुत सारे सुझा सारी कौम ने दिते, सारिया जथेबंदियां ने दिते। मैं उत्थे दिने मीडिये विच भी ये बेनती कीती सी, ते जथेदार साहिब नूं भी ये बेनती कीती सी, क्योंकि बहुत सारिया जथेबंदियां दी यही मंग है। वो कहिंदे सी किसे नूं ना आखो, जिवें भाई साहब रणजीत सिंह होणा नूं, भाई जसवीर सिंह होणा नूं बचाया सी ना, उस वेले जथेदारी का अहुदा दे दिता सी, जथेदार बनाता सी अकाल तख्त साहब का। भाई बलवंत सिंह राजोआणा नूं अकाल तख्त साहब का जथेदार बना दे। अज ये मंग बहुत वड्डी तादाद विच लोगां ने उठाई, मैं भी उत्थे मीडिया च भी यही बेनती कीती सी कि भाई राजोआणा नूं अकाल तख्त साहब का जथेदार थाप दिओ। उन्हां दी गैर हाजरी दे विच जथेदार साहब कहण के मैं ड्यूटी निभावांगा उन्हां चिर जिन्ना चिर बाहर नहीं आउंदे, आउणगे उह सांभ लैण। इन्हां नूं आखो जे फांसी देनी 31 तरीक नूं दे दिओ फांसी, यह किसे अतवादी नूं नहीं, खाड़कू नहीं, यह अकाल तख्त दे जथेदार नूं फांसी लग रही है, दिओ उहदा। इस गल ते बहुत सिंघां ने विचार कीती, बहुत सारिया जथेबंदियां दा यह वड्डा सुझा सी। ते भी अगों फिर तुहानूं पता है सिस्टम सारा किदां दा है। सिंह साहब कहिंदे सी मैं अज ही अस्तीफा दे दिंदा हुणे ही, पर श्रोमणी कमेटी ने यह जथेदार बनाउणा ते फिर उन्हां दी मर्जी है, मेरे हाथ थोड़ी, मैं अस्तीफा दे सकदा। फिर सिंह कहिंदे सी बाकी किहड़ा मुसलमान ने श्रोमणी कमेटी के जिहड़े ने उन्हां ने भी ते सारे ही चाहुंदे ने राजोआणा बच जाए, किहड़ा उहदा नां ते लो जिहड़ा कहिंदा वी नहीं, दसो उहदा नां बाहर कढो, किहड़ा बंदा जिहड़ा चाहुंदा कि नहीं बचना चाहीदा। पर सतगुरु की मेहर नाल इस फैसले वल अज जो फैसला होया, जो मैं आप जी नूं अर्ज करनी, तुसीं सारिआं ने सुण लिया कि श्री अकाल तख्त साहब ने एक ते आदेश कीता है पंजाब सरकार नूं, राजीव गांधी जदों मरिया उन्हां दे कातलां नूं तमिलनाडु विच विधानसभा विच जिहड़े विधायक सन MLA सारे उन्हां ने विधानसभा विच इह मता पास कीता सी कि वह बचने चाहिए ने, फांसी की सजा माफ हो गई। राजीव गांधी के कतल करने वाले जिहड़े सी बच गए, विधानसभा च मता पाता। यही गल अज श्री अकाल तख्त साहब से कही गई है भी विधानसभा विच मता पाया जाए, जिवें उन्हां दा सिंह जे उह बच सकते ने, राजीव गांधी नूं कतल करने वाले तमिलनाडु विच बच सकते ने, फिर साडा सिंह क्यों नहीं बच सकता। दूसरी गल श्री अकाल तख्त साहब जी के जथेदार साहब ने आदेश जारी किया है, पंजाब सरकार नूं आखिया है हुक्म कि पंजाब सरकार मुख्यमंत्री उप मुख्यमंत्री ते श्रोमणी कमेटी प्रधान सरदार अवतार सिंह ये जाके राष्ट्रपति नूं मिल, प्रधानमंत्री नूं मिल, जिन्हों मिलना मिल, पर फांसी माफ होनी चाहिए। जो अज हुक्मनामा जारी किया गया, भावें कुछ जथेबंदियां जां कुछ सिंघां नूं यह फैसला अजे भी, पर चलो वड्डी गल यह है कि वह बचना चाहिए। बड़ा एक डर बनिया होया सी सारिआं दे मन च भी कितें उसे नूं हुक्मनामा जारी ना किया जाए, आदेश हो जाए कि भी अकाल तख्त कह रहे अकाल तख्त साहब का हुक्मनामा आ गया, अपील पा दे। तो मैं भी अज बेनती लिखती रूप दी सी भी धर्म संकट च ना फस जाए कितने, साडा सिंह मनेगा तो भी मुश्किल, नहीं मनता तो भी मुश्किल, ऐसा ना हो। फिर हुक्मनामा जो पंजाब सरकार नूं किया कि वह जिथे मर्जी जिदा मर्जी करो, एक कौमी केस है, कौम का केस बना के लड़ो, एक बंदे का नहीं, हुण कौम अपील करे,
कौम जाके गल करे, कौम दे नुमाइंदे बन के जाके आखो। ते दूजी गल, सरदार भाई साहब दलावर सिंह होनी जेड़े उस वेले भाई साहब राजोवाणा दे नाल सन, उन्हां नूं कौमी शहीद दा जेड़ा रुतबा दिता गया, ऐलानिया गया। ते भाई बलवंत सिंह राजोवाणा नूं जिंदा शहीद दा खिताब दिता गया। ਇਹ ਖਿਤਾਬ ਬਾਬਾ ਦੀਪ ਸਿੰਘ ਨੂੰ ਮਿਲਿਆ ਕਿਸੇ ਸੇ? ਬਹੁਤ ਘੱਟ ਸਿੰਘਾਂ ਨੂੰ, ਬਹੁਤ ਘੱਟ ਜਿੰਦਾ ਸ਼ਹੀਦ ਦਾ ਰੁਤਬਾ। ਅਸਰੋਪੇ ਪਵਾ ਕੇ ਅਸੀਂ ਚੌੜੇ ਹੋਏ ਫਿਰਨੇ ਆ ਇੱਥੇ, ਵੀ ਸਿਰ ਪਾਓ। ਠੀਕ ਹੈ ਵੀ ਵੱਡੀ ਦਾਤ ਹੈ, ਬਖਸ਼ਿਸ਼ ਹੈ ਗੁਰੂ ਘਰ ਦੀ, ਪਰ ਵੇਖੋ ਜਿੰਦਾ ਸ਼ਹੀਦ ਦਾ ਖਿਤਾਬ ਐਡਾ। ਹੁਣ ਸਵੇਰੇ ਪਤਾ ਲੱਗਣਾ ਹੈ ਕਿ ਭਾਈ ਸਾਹਿਬ ਇਸ ਜੋ ਫੈਸਲਾ ਹੋਇਆ ਅੱਜ, ਇਹਦੇ ਵਾਸਤੇ ਸਰਦਾਰ ਬਲਵੰਤ ਸਿੰਘ ਹੋਣੀ ਕੀ ਕਹਿੰਦੇ ਨੇ, ਉਹਨਾਂ ਦੀ ਕੀ ਸੋਚ ਹੈ, ਇਹ ਹੁਣ ਕੱਲ ਪਤਾ ਲੱਗੇਗਾ। ਬਾਕੀ ਬੇਨਤੀ ਹੈ ਕਿ ਜੋ ਆਉਣ ਵਾਲੇ ਦਿਨ ਬੜੇ ਥੋੜੇ ਨੇ, ਮੈਂ ਬੇਨਤੀ ਸੰਗਤ ਸਾਰਿਆਂ ਦੇ ਚਰਨਾਂ 'ਚ ਕਰਾਂਗਾ, ਹਮੇਸ਼ਾ ਹੀ ਕਰ ਰਹੇ ਹਾਂ ਸਟੇਜਾਂ 'ਤੇ ਤੇ ਹੁਣ ਵੀ ਕਰਾਂਗਾ, ਕਿ ਜਦੋਂ ਲੋੜ ਪਵੇ ਇਸ ਵਿਸ਼ੇ 'ਤੇ, ਤੁਹਾਨੂੰ ਪਤਾ ਲੱਗ ਜਾ ਢਿੱਲ ਹੋ ਰਹੀ ਹੈ ਜਾਂ ਕੋਈ ਹੋਰ ਇੱਦਾਂ ਦੀ ਗੱਲ, ਵੇਖੋ ਹਾਂ ਉਹਦੇ ਵਾਸਤੇ ਆਪਣੇ ਆਪਣੇ ਵੱਲੋਂ ਯਤਨ ਜ਼ਰੂਰ ਕਰਨਾ ਹੈ, ਕਾਬੂ ਜ਼ਰੂਰ ਰੱਖਣਾ ਜਜ਼ਬਾਤਾਂ ਦੇ। ਕਈ ਵਾਰੀ ਹਾਲਾਤ ਵਿਗੜ ਜਾਂਦੇ ਨੇ ਪੰਜਾਬ ਦੇ, ਵਿਗਾੜਨੇ ਨਹੀਂ ਹਾਲਾਤ, ਆਪਾਂ ਇਸੇ ਪੰਜਾਬ 'ਚ ਰਹਿੰਦੇ ਹਾਂ। ਕਈ ਵਾਰੀ ਹਥਿਆਰ ਚੁੱਕ ਕੇ ਆਪਾਂ ਦੁਕਾਨਾਂ ਤੋੜਨ ਤੁਰ ਪੈਂਦੇ ਹਾਂ, ਇਹਨਾਂ ਗੱਲਾਂ ਦਾ ਖਿਆਲ ਜ਼ਰੂਰ ਰੱਖਣਾ ਹੈ, ਪਰ ਤਰੀਕੇ ਨਾਲ ਇਹਦੇ ਵਾਸਤੇ ਸੰਘਰਸ਼ ਕਰਨਾ ਹੈ ਜੇ ਲੋੜ ਪਵੇ। ਉਹਦੇ ਵਾਸਤੇ ਅਕਾਲ ਤਖਤ ਸਾਹਿਬ ਜਾ ਕੇ ਬੇਨਤੀ ਕਰਨੀ ਪਵੇ, ਜਿੱਦਾਂ ਮਰਜ਼ੀ। ਜੇ ਇਹ ਫੈਸਲਾ ਸਿੰਘ ਸਾਹਿਬ ਭਾਈ ਸਾਹਿਬ ਜੀ ਨੇ ਪ੍ਰਵਾਨ ਨਾ ਕੀਤਾ, ਜੇਲ੍ਹ ਵਿੱਚੋਂ ਸਵੇਰੇ ਸੁਣਿਆ ਆ ਗਿਆ, ਉਹਨਾਂ ਨੇ ਜੇ ਕਹਿਤਾ ਕਿ ਮੇਰੇ ਵਾਸਤੇ ਅਪੀਲ ਸਰਕਾਰ ਨਾ ਕਰੇ, ਫਿਰ ਇਹਦੇ ਵਾਸਤੇ ਸਭ ਨਾਲੋਂ ਜਿਹੜੀ ਚੰਗੀ ਗੱਲ ਜੋ ਮੈਂ ਪਹਿਲਾਂ ਕੀਤੀ ਹੈ ਕਿ ਭਾਈ ਸਾਹਿਬ ਜੀ ਨੂੰ ਅਕਾਲ ਤਖਤ ਸਾਹਿਬ ਦਾ ਜਾਂ ਪੰਜਾਂ ਤਖਤਾਂ 'ਚੋਂ ਕਿਸੇ ਵੀ ਤਖਤ ਦਾ ਜਥੇਦਾਰ ਥਾਪ ਦਿੱਤਾ ਜਾਏ, ਇਹ ਸਭ ਨਾਲੋਂ ਵੱਡੀ ਗੱਲ ਹੈ। ਸਾਰੀ ਕੌਮ ਇਸ ਗੱਲ ਵਾਸਤੇ ਇੱਕ ਮੁੱਠ ਹੈ। ਹਰ ਬੰਦਾ ਅੱਜ ਚਾਹੁੰਦਾ ਹੈ ਕਿ ਭਾਈ ਬਲਵੰਤ ਸਿੰਘ ਜੀ ਸਾਡੇ ਵਿੱਚ ਰਹਿਣੇ ਚਾਹੀਦੇ ਨੇ, ਰਹਿਣ ਵੀ, ਉਹਨਾਂ ਦਾ ਮਾਨ ਵੀ ਉਸੇ ਤਰ੍ਹਾਂ ਰਹਿਣਾ ਚਾਹੀਦਾ, ਜੋ ਉਹਨਾਂ ਦੀ ਸੋਚ ਹੈ ਉਹ ਵੀ ਨਹੀਂ ਘਟਣੀ ਚਾਹੀਦੀ, ਜੋ ਉਹਨਾਂ ਦੇ ਦ੍ਰਿੜ ਇਰਾਦੇ ਨੇ ਉਹਨਾਂ ਨੂੰ ਠੇਸ ਨਾ ਪਹੁੰਚੇ, ਉਹ ਧਰਮ ਸੰਕਟ 'ਚ ਨਾ ਫਸ ਜਾਣ। ਇਸ ਕਰਕੇ ਸਾਰਿਆਂ ਦਾ ਫਰਜ਼ ਬਣਦਾ ਹੈ, ਸਾਰਿਆਂ ਨੇ ਇਹਦੇ ਵਾਸਤੇ, ਮੈਂ ਜਗਾਰਾ ਲਾਨਾ ਬਾਹਾਂ ਖੜੀਆਂ ਕਰਕੇ ਵੀ ਉਹਨੂੰ ਫਾਂਸੀ ਨਾ ਹੋਵੇ, ਉਹਦੇ ਵਾਸਤੇ ਸਾਰੇ ਅਸੀਂ ਯਤਨ ਕਰਾਂਗੇ, ਲੋੜ ਪਏਗੀ ਜ਼ਰੂਰ, ਕਿਰਪਾ ਕਰ ਬੋਲੇ ਬਹੁਤ ਸਟੇਜਾਂ ਤੇ ਇਹ ਬੇਨਤੀ ਕੀਤੀ ਵੀ ਹੈ ਤੇ ਹਰ ਸਿੱਖ ਦਾ ਅੱਜ ਇਹ ਫਰਜ਼ ਬਣਦਾ ਹੈ, ਬਹੁਤ ਧਿਆਨ ਦੇਣਾ ਗੁਰਮੁਖੋ, ਬੜੀ ਲੋੜ ਹੈ ਇਹੋ ਜਿਹੇ ਕੌਮ ਦੇ ਹੀਰਿਆਂ ਦੀ। ਸਦੀਆਂ ਬਾਅਦ ਕਿਤੇ ਇਦਾਂ ਦੇ ਸੂਰਮੇ ਪੈਦਾ ਹੁੰਦੇ ਨੇ, ਇਦਾਂ ਦੇ ਸੂਰਮੇ। ਗੱਲਾਂ ਵਾਲੇ ਤੇ ਬੜੇ ਨੇ, ਜਿੰਨੀਆਂ ਮਰਜ਼ੀ ਗੱਲਾਂ ਕਰਾ ਲਓ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ ਪਰ ਇਸ ਰਾਹ ਤੇ ਤੁਰਨਾ ਬੜਾ ਔਖਾ ਹੈ। ਸੋ ਭਾਈ ਬਲਵੰਤ ਸਿੰਘ ਜੀ ਦੀ ਸੋਚ ਨੂੰ ਸਾਡੀ ਨਮਸਕਾਰ ਹੈ, ਉਹ ਜਿੰਦਾ ਸ਼ਹੀਦ ਨੂੰ ਸਾਡੀ ਪ੍ਰਣਾਮ ਹੈ ਤੇ ਮਹਾਰਾਜ ਮਿਹਰ ਕਰਨ ਇੱਕ ਦਿਨ ਐਸਾ ਆਵੇ ਉਹ ਸਾਡੇ ਵਿੱਚ ਇੱਥੇ ਬੈਠੇ ਹੋਣ, ਸਟੇਜਾਂ ਤੇ ਉਹਨਾਂ ਦੇ ਦਰਸ਼ਨ ਕਰੀਏ। ਐਸੇ ਸੂਰਮਿਆਂ ਜਿਹੜੇ ਬਾਰ ਬਾਰ ਕੌਮ ਨੂੰ ਕਹਿ ਰਹੇ ਨੇ ਮੇਰੇ ਲਈ ਅਪੀਲਾਂ ਨਾ ਕਰੋ, ਵੇਖੋ ਕਮਾਲ ਦੀ ਗੱਲ, ਮੈਂ ਫਾਂਸੀ ਚੜ੍ਹਨਾ ਹੈ, ਉੱਥੇ ਕੋਠੜੀ ਨੇੜੇ ਲੈ ਲਈ, ਉੱਥੇ ਨੇੜੇ ਕੋਠੜੀ ਲੈ ਲਈ, ਪਹੁੰਚ ਗਏ ਨੇ ਉਸ ਜਗ੍ਹਾ ਤੇ ਤੇ ਕਹਿੰਦੇ ਮੈਂ 31 ਤਰੀਕ ਨੂੰ ਬੜੇ ਚਾਅ ਨਾਲ ਉਡੀਕ ਰਿਹਾ, ਮੋਹੇ ਮਰਨੇ ਕਾ ਚਾਓ ਚਾਹ। ਸੋ ਮਹਾਰਾਜ ਸਾਹਿਬ ਜੀ ਇਹੋ ਜਿਹੇ ਸਿੰਘਾਂ ਸੂਰਮਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਹੋ ਜਿਹੇ ਕੌਮ ਦੇ ਸ਼ਹੀਦ ਸਾਡੇ ਸਿਰਾਂ ਦੇ ਤਾਜ ਨੇ ਜਿਨ੍ਹਾਂ ਤੇ ਅਸੀਂ ਫਖਰ ਕਰ ਸਕਦੇ ਹਾਂ, ਮਾਣ ਕਰ ਸਕਦੇ ਹਾਂ। ਆਓ ਪਿਆਰਿਓ, ਉਹ ਸਿੰਘ ਲਈ ਅਰਦਾਸਾਂ ਵੀ ਸਾਰਿਆਂ ਨੇ ਕਰਨੀਆਂ, ਜ਼ਰੂਰ ਅਰਦਾਸਾਂ ਘਰਾਂ ਦੇ ਵਿੱਚ ਕਰੋ। ਆਹ ਦਿਨ ਵੇਖੋ, ਅੱਜ 23 ਤਰੀਕ ਹੋ ਗਈ, 23 ਹੋ ਗਈ, 31 ਤਰੀਕ ਦਾ ਸਮਾਂ,
ਤੇ ਉਦੋਂ ਪਹਿਲਾਂ ਪਹਿਲਾਂ ਮਰਜ ਮੇਰ ਕਰਨ ਕੋਈ ਚੰਗਾ ਫੈਸਲਾ ਆਵੇ ਉਹਨਾਂ ਫਾਂਸੀ ਮਾਫ ਹੋ ਜਾਏ ਲੋਕਾਂ ਦੀ ਅੱਗੇ ਫਾਂਸੀਆਂ ਮਾਫ ਹੋਈਆਂ ਨੇ ਬੜੇ ਇਦਾਂ ਦੇ ਬੰਦੇ ਨੇ ਮੈਂ ਸਟੇਜ ਤੇ ਬੜੀ ਵਾਰੀ ਆਖਿਆ ਸੱਜਣ ਕੁਮਾਰ ਵਰਗੇ ਟਾਈਟਲਰ ਵਰਗੇ ਅਜੇ ਵੀ ਜਿਉਂਦੇ ਤੁਰੇ ਫਿਰਦੇ ਨੇ ਤੇ ਮੈਂ ਅਰਜ਼ ਕੀਤੀ ਸੀ ਜੇ ਇਹਨਾਂ ਵਿੱਚੋਂ ਇੱਕ ਅੱਧਾ ਵੀ ਫਾਹੇ ਚੰਗਿਆ ਹੁੰਦਾ ਤੇ ਸਾਨੂੰ ਇਹ ਹੋਣਾ ਸੀ ਵੀ ਠੀਕ ਹੈ ਸਿਸਟਮ ਹੀ ਇਹ ਹੈ ਜੇ ਸਾਡਾ ਸਿੰਘ ਵੀ ਸ਼ਹੀਦ ਕਰ ਦਿੱਤਾ ਗਿਆ ਫਾਂਸੀ ਚੜਾ ਦਿੱਤਾ ਕੋਈ ਗੱਲ ਨਹੀਂ ਹੋਰ ਵੀ ਤੇ ਸਾਰੇ ਚੜ੍ਹਦੇ ਨੇ ਪਰ ਆਪਾਂ ਵੇਖ ਰਹੇ ਹਾਂ 84 ਦੇ ਦੰਗੇ ਕਰਨ ਵਾਲਿਆਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ ਉਹਨਾਂ ਨੂੰ ਸਭ ਨੂੰ ਮਾਫੀਆਂ ਨੇ ਪਰ ਇਹਦੇ ਲਈ ਫਾਂਸੀ ਦੀ ਸਜ਼ਾ ਬਾਕੀ ਰਹੀ ਗੱਲ 17 ਸਾਲ ਉਹਨੇ ਸਜ਼ਾ ਭੋਗ ਲਈ ਹੈ 17 ਸਾਲ ਥੋੜੇ ਨਹੀਂ ਹੁੰਦੇ ਫਾਂਸੀ ਚੜਾਉਣਾ ਸੀ ਉਸੇ ਵੇਲੇ ਨਿਬੇੜ ਦਿੰਦੇ ਕੰਮ 17 ਸਾਲ ਲਾ ਦਿੱਤੇ ਹੁਣ 17 ਸਾਲਾਂ ਬਾਅਦ ਫਿਰ ਫਾਂਸੀ 17 ਸਾਲ ਉਹਨੇ ਭਰ ਜਵਾਨੀ ਦੇ ਲੇਖੇ ਲਾਏ ਨੇ ਜੋਬਨ ਜਾਂਦੇ ਨਾ ਡਰਾ ਜੇ ਸਹਿਪ੍ਰੀਤ ਨਾ ਜਾਏ ਥੋੜਾ ਸਮਾਂ ਨਹੀਂ ਹੁੰਦਾ 17 ਸਾਲ ਜੇਲ੍ਹ 'ਚ ਕੱਟੇ ਨੇ ਤੇ ਅੱਜ ਉਹਦੇ ਵਾਸਤੇ ਸਾਰੀ ਕੌਮ ਨੂੰ ਇੱਕਜੁੱਟ ਹੋਣ ਦੀ ਲੋੜ ਹੈ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ